जी की हाल चाल ने सारिया दे, उम्मीद आ सारे ठीक ठाक होंगे। तो यार अज की वीडियो जी सोरी के नाल स्टार्ट करांगे क्योंकि कल संडे सीगा ते मैनू पता नहीं चलिया, याद नहीं रहा कि कल जो है असी पंजाबी दे विच गेम प्ले अपलोड करना सी, ते इसलिए सोरी। कल की जगह पर आप हुण अज मंडे वाले दिन मैं आप वीडियो अपलोड करने लास्ट मतलब मंडे नूं ते हो भी नहीं सी सकी, तो वैसे भी पिछले संडे तो आप वैसे ही मिस करती सी। अच्छा अज आप आ गए जी वुडशायर मैप दे विच, ते न्यू वुडशायर मैप आ, ये फार्मिंग सिमुलेटर 19 दा वन ऑफ द बेस्ट मैप आ। मेरे ख्याल दे नाल सारे नाल ज़्यादा हाईएस्ट रेटिंग इस मैप की आ। मैं पहले भी काफ़ी परसनली खेलिया सी इस मैप नूं, ते हुण जिहड़ा वा इहदियां कुछ मजीद अपडेटां आउण तों बाद ये मैप अगे नालों काफ़ी ज़्यादा चेंज हो गया। पहली तो गल ये आ कि इहदा जिहड़ा आया वाला इंटरफेयरस आ मैप का वह चेंज हो गया, मतलब कि देख लो तुहानूं कि यह पहले बिल्कुल दूसरा सी, नॉर्मल जिस तरह कि सानूं दूसरे मैप्स नज़र आता, लेकिन हुण ज़्यादा कलरफुल ते ब्लैंक या करता इन्होंने। तो दूसरी चीज़ यह आ कि ये आप हुण क्योंकि मैं नवा कैरियर ये शुरू किया, तो ये जिहड़ियां व्हीकल्स आ तुसीं देख सकते हो, मैं हुण जे एक एक दी डिटेल दसी तो वीडियो काफ़ी लंबी निकल जानी आ। तो एक मिलियन दे बजट तो आप फार्म स्टार्ट किया वा, तो इस तो अगे आप जो भी करना अपने सिर पर करना वा, इस तो मजीद इस तो ज़्यादा पैसे मतलब कि ना कोई ये हैक करना ना चीट करना। अच्छा दो मैं फील्ड नवे परचेज़ किए, फील्ड नंबर 18 तो फील्ड नंबर जो 29, ये दो फील्ड जोड़े है परचेज़ किए ने। फील्ड नंबर 2 जोड़ा है पहले तो सगा, 3 तो 8 भी पहले तो सके, 17 भी पहले का सी। अच्छा इतने बहुत ज़्यादा जो टूल्स तो इक्विपमेंट्स है इन्हों की तुम्हें ढेरी जी नज़र आ रही होनी है, तो इतने असल इसलिए आ क्योंकि एक तो इतने नाल शीप फार्म आ साडा, दूसरा इतने नाल हॉर्स का स्टैबल आ, तो इस वजह तो इतने आ, लेकिन मेन फार्म जोड़ा आना साडा वो यही है। तो ये ताडे अपनी चॉइस आ कि कितने तुम मतलब सैट करना, इतने सैट करना, इतने कर लो, इतने करना, इतने कर लो, जगह दोवे पासे हैगी है जिते मर्जी कर लो सैट। अच्छा तो मैं कुछ ये आप भी व्हीकल्स लिया वा, उन्होंने मैं तुम दसदा वा कि सारे नाल पहली तो आ वाल्ट्रा वा। वाल्ट्रा का ट्रैक्टर मैं बहुत ही घट यूज़ किया वा अपने जिन्हें भी गेम प्ले हुण तिकर बनाए आ, तो इहदे नाल मैं पिछले पासे ट्विन टायर जिहड़ी आ कन्फिगरेशन लगवाई आ, वेख ही सकते तुसीं। हालांकि इहदे मतलब कि फ्रंट ते भी है ना ट्विन टायर लग सकते सीगे, लेकिन फिर इस तरह ना ट्रैक्टर जिहड़ा मुड़ना थोड़ा कोखा हो जाता अगर मैप इस तरह का हो। हालांकि मैप मतलब इस तरह का तो नहीं गा कि इहनूं तुसीं अलो ते नहीं करदा कि इत्थे मतलब कि एक प्रोपर ट्विन टायर वाला ट्रैक्टर चल सके, रोड इहदे भी काफ़ी ज़्यादा तंग आ, लेकिन इस दे बावजूद भी मैं करवा लिया क्योंकि पता नहीं आपां ते मेरा ख्याल आ फिर शायद इस तरह के मैप खिल ही रखीए, तो हो सकता आपां दोबारा चांस लभे या ना लभे। तो आ मैप जिहड़ा वा ओल्ड स्ट्रीम फार्म नालों फिर भी थोड़ा कु खुला खुला ही आ वा, तो इसलिए इतने जिहड़ा वा आपां फिर भी कोई जुगाड़ ला सकते हैं ट्विन टायर का। अच्छा फिर इस वास्ते मैं पिछे आह डिस्क कल्टीवेटर लिया, ठीक है जी, ये 400 होर्स पावर इन्हें चाहिए। मैं वेट ट्रैक्टर नहीं लवाया, अगर हुण कोई मसला मसाइल बनया तो वह फिर आपां विच ये फील्ड से चैक करांगे कि बनता वा, लेकिन मेरा ख्याल आ कि मसला बनना इहनूं, तो इनू आपां सिंपली जिहड़ा वा वह ये वाल्ट्रा का एस सीरीज़ का ट्रैक्टर 400 होर्स पावर इस ट्रैक्टर की, तो मैक्सीमम कन्फिगरेशन जी इनू मैं अप्लाई की इंजन वाली ताकि ज़्यादा तो ज़्यादा जी सानू होर्स पावर लग सके। अगर मेरे पसंद आया ट्रैक्टर तो फिर आप इनू अगे भी कंटिन्यू कर लाँगे, अगर ना पसंद आया तो मोस्ट लाइकली इनू आप अगली किस्त के वेच के कोई होर नवा ट्रैक्टर ले लेना। ओके जी, तो यह जो फील्ड आ ये मैं हुणे हुणे परचेज किया, यदि प्रॉब्लम यह आ कि कपाह बीजी हुई है, तो कपाह वा वढ़न वास्ते है ना मतलब हारवेस्ट करन वास्ते साढ़े को कुछ है नहीं गा, मतलब इन्ना बजट है नहीं गा कि असी हुण एक स्पैशल हारवेस्टर परचेज करिए कपाह नूं मतलब कि हारवेस्ट करन वास्ते, तो इन्ना पैसा मतलब मैं वैसे भी कपाह दे उपर मैनूं वैसे शुरू तो कपाह जिहड़ी आ इस गेम दे विच सही नहीं लगी क्योंकि टाइम उत्ते ज़्यादा कंज्यूम हुंदा, पैसा उहदे विच थोड़ा लभदा, तो टाइम बहुत ज़्यादा कंज्यूम करती है कपाह, खासकर उहदी हारवेस्टर जिहड़ी आ छोटी जी हारवेस्टर आ, 1.5 घंटा बंदा लगा रहे फिर भी जाके वह पेड़ प्रोपरली नहीं हारवेस्ट करती, तो इसलिए मैं कोई ज़्यादा शौकीन नहीं गा कपाह का।
ਇਹ ਨਹੀਂ ਕਿ ਮੈਂ ਉਸ ਲਈ ਹੁਣ ਮਤਲਬ ਨਫ਼ਰਤ ਕਰਦਾ, ਨਫ਼ਰਤ ਵਾਲੀ ਵੀ ਗੱਲ ਨਹੀਂ ਜੀ, ਲੇਕਿਨ ਇਹ ਹੈ ਕਿ ਮੈਂ ਆਪ ਕਦੀ ਪਰਸਨਲੀ ਘੱਟ ਹੀ ਬਹੁਤ ਘੱਟ ਹੀ ਈਵਨ ਫਾਰਮਿੰਗ ਸਿਮੂਲੇਟਰ 19 ਆਈ ਸੀ ਨਾ, ਇਹਨੂੰ ਕੋਈ ਆਈ ਨੂੰ 6-7 ਮਹੀਨੇ ਹੋਏ ਅਤੇ ਆਹ ਮੈਂ ਗੇਮ ਇਸ ਚੈਨਲ 'ਤੇ ਖੇਡਣੀ ਸ਼ੁਰੂ ਕਰਨੀ ਸੀ, ਅਤੇ ਫਿਰ ਜਿਹੜਾ ਨਾ ਨਾਲੇ FS20 ਜਦੋਂ ਆਉਣੀ ਸੀਗੀ ਅਤੇ ਉਦੋਂ ਜਿਹੜਾ ਵਾ ਮੈਂ ਧਿਆਨ ਦੇ ਨਾਲ ਜ਼ਰਾ ਕੁ ਕਪਾਹ ਬੀਜੀ ਸੀ। ਮੈਂ ਦੇਖ ਲਓ ਕਿ ਕਦੋਂ ਦੀ ਇਹ ਗੇਮ ਆਈ ਹੋਈ ਸੀ ਅਤੇ ਮੈਂ ਜਿਹੜਾ ਹੈ ਨਾ ਕਪਾਹ ਨਹੀਂ ਬੀਜੀ ਇਸ ਗੇਮ 'ਚ, ਕਦੀ ਵੀ ਨਹੀਂ ਸੀ ਪਰਸਨਲੀ ਬੀਜੀ। ਉਹ ਫਿਰ ਜਦੋਂ ਮੈਨੂੰ ਪਤਾ ਲੱਗਿਆ ਕਿ FS19 ਦੇ 18 FS20 ਦੇ ਵਿੱਚ ਵੀ ਕਪਾਹ ਆ ਰਹੀ ਆ, ਅਤੇ ਫਿਰ ਮੈਂ ਕਿਹਾ ਮਤਲਬ ਬੰਦਾ ਚੰਗਾ ਨਹੀਂ ਲੱਗਦਾ ਕਿ ਮੈਂ ਅਗਰ ਵੀਡੀਓ ਬਣਾਉਣੀ ਹੈ ਤਾਂ ਮੈਨੂੰ ਆਪ ਨਹੀਂ ਨਾ ਪਤਾ ਹੋਵੇ ਕਪਾਹ ਕਿੱਦਾਂ ਵੱਢਣੀ ਆ, ਠੀਕ ਆ, ਕਿੱਦਾਂ ਉਹਨੂੰ ਹਾਰਵੈਸਟ ਕਰਨਾ, ਕਿੱਦਾਂ ਉਹਦੀਆਂ ਬੇਲਾਂ ਬਣਾਉਣੀਆਂ, ਕਿੱਦਾਂ ਉਹਨੂੰ ਵੇਚਣਾ, ਕਿੱਦਾਂ ਕਰਨਾ ਸਾਰਾ ਕੁਛ। ਅਤੇ ਜੇ ਮੈਨੂੰ ਹੀ ਨਾ ਪਤਾ ਹੋਵੇ ਤਾਂ ਫਿਰ ਮੈਂ ਵੀਡੀਓ ਕਿਹੜੀ ਸ਼ਾਇਦ ਹੀ ਬਣਾਉਣ ਬੈਠਾ। ਅਤੇ ਇਸ ਲਈ ਉਹ ਫਿਰ ਸਿਰਫ ਔਰ ਸਿਰਫ ਜਿਹੜਾ ਹੈ ਨਾ ਉਹ FS20 ਦਾ ਕਰਕੇ ਮੈਂ ਫੌਰੀ ਤੌਰ 'ਤੇ ਸਿੱਖਿਆ ਕਿ ਕਪਾਹ ਮਤਲਬ ਕਿ ਕੀ ਹਿਸਾਬ ਕਿਤਾਬ ਆ ਇਹਦਾ, ਨਹੀਂ ਤਾਂ ਪਹਿਲੀ ਵਾਰੀ ਮੈਂ ਕਪਾਹ ਇਸ ਗੇਮ ਦੇ ਵਿੱਚ ਉਦੋਂ ਬੀਜੀ ਸੀ ਉਹ ਵੀ FS20 ਦਾ ਕਰਕੇ। ਮੈਂ ਨਹੀਂ ਤਾਂ ਪਰਸਨਲੀ ਕਦੇ ਨਹੀਂ ਕਪਾਹ ਬੀਜੀ ਇਸ ਗੇਮ ਦੇ ਵਿੱਚ, ਅਤੇ ਉਹ FS20 ਦਾ ਕਰਕੇ ਬੀਜੀ ਸੀ ਅਤੇ ਫਿਰ ਉਦੋਂ ਪਹਿਲੀ ਵਾਰੀ। ਅਤੇ ਉਹ ਵੀ ਜਿਹੜਾ ਵਾ ਕਿ ਉਹ ਮੁੜ ਕੇ ਮੈਂ ਬੀਜ ਤਾਂ ਲਈ ਵਾ ਸਾਰੀ ਤਾਂ ਮੁੜ ਕੇ ਵੱਢੀ ਨਾ ਜਾਵੇ, ਉਹ ਮੈਂ ਨਿੱਕੀ ਜਿਹੀ ਹਾਰਵੈਸਟਰ ਦੇ ਨਾਲ ਲਾ ਲਾ ਗੇੜੇ ਮੇਰੀ ਧੂੜ ਨਿਕਲ ਗਈ ਉਹ ਵੱਡੀ ਜਿਹਦਾ ਅੱਗੇ ਮਤਲਬ ਨਿੱਕੀ ਜਿਹੀ। ਹੁਣ ਹਾਰਵੈਸਟਰ ਇੱਕ ਤੁਰਦੇ ਹੀ ਬਹੁਤ ਮੱਠਾ ਕਰਕੇ ਆ, ਇੱਕ ਉਦੋਂ ਉਹਦਾ ਅੱਗਿਓਂ ਕੀ ਉਹਨੂੰ ਕਹਿੰਦਾ ਆ ਹੈਡਰ ਜਿਹੜਾ ਵਾ ਉਹ ਬਹੁਤ ਛੋਟਾ ਵਾ, ਉਹ ਗੇੜੇ ਲਾ ਲਾ ਕੇ ਮੇਰੀ ਧੂੜ ਨਿਕਲ ਗਈ ਅਤੇ ਉਹ ਬੇਲ ਜਿਹੜੀ ਉਹਦਾ ਪਤਾ ਹੀ ਨਹੀਂ ਵੀ ਆਉਣੀ ਵੀ ਆ ਅੱਜ ਦੇ ਜ਼ਮਾਨੇ ਦੇ ਵਿੱਚ ਜਾਂ ਨਹੀਂ। ਅਤੇ ਖੈਰ ਉਹ ਤਾਂ ਭਰਾਓ ਮੈਂ ਬਹੁਤ ਹੀ ਔਖੇ ਹੋ ਕੇ ਜਾਣਾ ਉਹ ਫੀਲਡ ਹਾਰਵੈਸਟ ਕੀਤਾ, ਉਹ ਮਸਾਂ ਮਸਾਂ ਕਰਕੇ ਉਹਦੀ ਇੱਕ ਬੇਲ ਨਿਕਲੀ, ਉਹਨੂੰ ਵੇਚ ਕੇ ਮੈਂ ਜਾਨ ਚੜਾਈ ਅਤੇ ਮੁੜ ਕੇ ਮੈਂ ਤੌਬਾ ਕਰ ਲਈ ਇੱਕ ਕਿਸਮ ਦੀ ਕਪਾਹ ਤੋਂ। ਅਤੇ ਲੇਕਿਨ ਗੇਮ ਪਲੇ ਹੁਣ ਇਸ ਚੈਨਲ 'ਤੇ ਜਿਹੜੇ ਆ ਇਹਦੇ ਵਿੱਚ ਜ਼ਾਹਰ ਆ, ਅਗਰ ਲੋਕਾਂ ਦਾ ਇੰਟਰਸਟ ਹੋਇਆ ਤਾਂ ਫਿਰ ਤਾਂ ਬੀਜਣੀ ਹੀ ਪੈਣੀ ਹੈ, ਅਤੇ ਫਿਰ ਬੀਜ ਲਾਂਗੇ ਆਪਾਂ, ਫਿਰ ਕੋਈ ਟੈਨਸ਼ਨ ਨਹੀਂ। ਹੁਣ ਨਾਲੇ ਵੈਸੇ ਵੀ ਆਪਾਂ ਨੂੰ ਪਤਾ ਵਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਦਾ, ਅਤੇ ਹੁਣ ਇਹਦੀ ਟੈਨਸ਼ਨ ਨਹੀਂ। ਜ਼ਿਆਦਾ ਹੀ ਬੰਦਾ ਤੰਗ ਹੋਵੇ ਤਾਂ ਹੈਲਪਰ ਲਾ ਦੇਵੇ, ਇਹਦੇ ਵਿੱਚ ਐਡਾ ਕੋਈ ਮਸਲਾ ਨਹੀਂ ਗਾ। ਲੇਕਿਨ ਮੈਂ ਤਾਂ ਤੁਹਾਨੂੰ ਦੱਸਣਿਆ ਸੀ ਮੈਨੂੰ ਪਰਸਨਲੀ ਵੀ ਹੈ ਨਾ ਐਡਾ ਹੈਲਪਰ ਜਿਹੜਾ ਲਾਉਣਾ ਹੈ ਨਾ ਗੇਮ ਦੇ ਵਿੱਚ ਉਹ ਪਸੰਦ ਨਹੀਂ ਗਾ, ਕਿਉਂਕਿ ਗੇਮ ਤਾਂ ਬਣਾਈ ਹੈ ਤੁਹਾਡੇ ਖੇਡਣ ਵਾਸਤੇ, ਠੀਕ ਆ। ਅਗਰ ਤੁਸੀਂ ਸਾਰਾ ਕੁਛ ਹੈਲਪਰਾਂ ਦੇ ਕੋਲੋਂ ਹੀ ਕਰਵਾਉਣਾ ਤਾਂ ਫਿਰ ਮੈਨੇਜਮੈਂਟ ਵਾਲਾ ਕੰਮ ਹੋ ਗਿਆ, ਤਾਂ ਫਿਰ ਗੇਮ ਤਾਂ ਨਾ ਤੁਸੀਂ ਤਾਂ ਨਾ ਫਿਰ ਕੁਛ ਵੀ ਖੇਡਿਆ, ਮਜ਼ਾ ਤਾਂ ਤਾਂ ਦੇਣਾ ਕਿ ਫਿਰ ਤੁਸੀਂ ਆਪ ਖੇਡੋ ਸਾਰਾ ਕੰਮ ਤੁਸੀਂ ਆਪ ਕਰੋ। ਜੇ ਹੈਲਪਰ ਹੀ ਲਾਉਣੇ ਆ ਤਾਂ ਉਹ ਫਿਰ ਕੋਈ ਮੈਨੇਜਮੈਂਟ ਵਾਲੀ ਗੇਮ ਡਾਊਨਲੋਡ ਕਰ ਲਓ, ਫਿਰ ਇਹਨੂੰ ਕਾਹਤੋਂ ਮਤਲਬ ਖੇਡਣ ਦੇ ਤੁਸੀਂ। ਮੇਰਾ ਤਾਂ ਇਹੀ ਆ ਪੁਆਇੰਟ ਆਫ ਵਿਊ, ਇਹ ਨਹੀਂ ਕਹਿੰਦਾ ਕਿ ਹੈਲਪਰ ਬਿਲਕੁਲ ਨਹੀਂ ਲਾਉਣਾ, ਡੈਫੀਨੇਟਲੀ ਲਾਉਣਾ ਚਾਹੀਦਾ। ਹੁਣ ਇੱਕ ਫੀਲਡ ਆ ਵੈਸੇ ਵਿਥੜ ਹੋਣ ਵਾਲਾ ਵਾ, ਸੜਨ ਵਾਲਾ ਵਾ, ਉਹਨੂੰ ਤੁਸੀਂ ਨਹੀਂ ਪਹੁੰਚ ਸਕਦੇ ਉੱਥੋਂ ਤੀਕਰ, ਅਤੇ ਹੈਲਪਰ ਲਾ ਲਓ, ਉਹ ਮਜਬੂਰੀ ਵੇਲੇ ਇੱਕ ਅਲੈਦਾ ਚੀਜ਼ ਹੋ ਜਾਂਦੀ। ਲੇਕਿਨ ਇੱਕ ਬਹੁਤ ਜ਼ਿਆਦਾ ਲੋਕ ਹੁੰਦੇ ਉਹ ਐਵੇਂ ਸ਼ੌਕੀਆ ਮਤਲਬ ਐਵੇਂ ਹੈਲਪਰ ਲਾ ਕੇ ਵਿਹਲੇ ਬੈਠੇ, ਬਸ ਉਹਦਾ ਤਮਾਸ਼ਾ ਵੇਖੀ ਜਾਂਦੇ ਕੀ ਕਰ ਰਿਹਾ ਹੈਲਪਰ, ਸਹੀ ਜਾ ਰਿਹਾ ਜਾਂ ਨਹੀਂ ਜਾ ਰਿਹਾ, ਮਤਲਬ ਆਪ ਨਹੀਂ ਉਹਨਾਂ ਨੇ ਕੁਛ ਨਹੀਂ ਕਰਨਾ। ਅੱਛਾ ਮੈਂ ਥੋੜ੍ਹਾ ਜਿਹਾ ਹੈ ਨਾ ਕ੍ਰਿਟਿਸਿਜ਼ਮ ਵਾਲੀ ਸਾਈਡ 'ਤੇ ਆ ਗਿਆ ਵਾਂ ਗੱਲਾਂ ਕਰਦੇ ਕਰਦੇ। ਬਾਕੀ ਇਹ ਗੇਮ ਬਣੀ ਆ, ਇਹਦਾ ਇਹ ਇੱਕ ਗੇਮ ਆ, ਇਹ ਗੇਮ ਬਣਾਉਣ ਵਾਲਿਆਂ ਦਾ ਮਕਸਦ ਆ ਲੋਕਾਂ ਨੂੰ ਇੰਟਰਟੇਨ ਕਰਨਾ, ਜਿਹਨੂੰ ਜਿੱਦਾਂ ਪਸੰਦ ਆਉਂਦੀ ਉਹ ਇੱਦਾਂ ਖੇਡ ਲਵੇ, ਜਿੱਦਾਂ ਤੁਹਾਡਾ ਦਿਲ ਕਰਦਾ ਉੱਦਾਂ ਖੇਡੋ। ਸਾਨੂੰ ਕੀ ਆ ਮਤਲਬ ਕਿ ਹਰ ਬੰਦੇ ਦਾ ਬਾਕੀ ਆਪਣਾ ਆਪਣਾ ਜਿਹੜਾ ਵਾ ਉਹ ਸ਼ੌਕ ਹੁੰਦਾ ਦਿਲ ਹੁੰਦਾ, ਜਿਸ ਤਰ੍ਹਾਂ ਜਿਸ ਕਿਸ ਨੂੰ ਪਸੰਦ ਆਉਂਦੀ ਉਸ ਹਿਸਾਬ ਦੇ ਨਾਲ ਉਹ ਗੇਮ ਖੇਡਦਾ। ਅਤੇ ਗੇਮ ਬੇਸਿਕਲੀ ਯਾਰ ਮੈਂ ਟ੍ਰੈਫਿਕ ਬੰਦ ਹੀ ਕਰ ਲਿਆ, ਇਹਨਾਂ ਨੇ ਬਹੁਤ ਲੈਣੀ ਕੀਤੀ, ਮੈਂ ਇੱਥੇ ਮੋੜ ਮੁੜਨਾ ਹੁੰਦਾ ਅਤੇ ਇੱਥੇ ਆਣ ਕੇ ਲੈਣਾ ਦੀਆਂ ਲੈਣਾ ਤੁਰੀਆਂ ਹੁੰਦੀਆਂ ਹੁੰਦੀਆਂ ਮੈਂ ਇੱਥੇ। ਅੱਛਾ ਕਿਹਨੂੰ ਕਿਹਨੂੰ ਮੈਨੂੰ ਕਮੈਂਟ ਸੈਕਸ਼ਨ 'ਚ ਦੱਸੋ ਟ੍ਰੈਫਿਕ ਜਿਹੜੀ ਆ ਉਹ ਕਿਹਨੂੰ ਕਿਹਨੂੰ ਬਹੁਤ ਜ਼ਿਆਦਾ ਅਨੋਇੰਗ ਲੱਗਦੀ ਹੈ। ਉਹ ਆਹ ਫੀਲਡ ਆਪਣੇ ਹੀ ਤਾਂ ਨਹੀਂ ਗਾ ਕਿਤੇ, ਮੈਂ ਨਾ ਇਹ ਨਾ ਹੋਵੇ ਇਹਦੇ ਵਿੱਚ ਕੁਛ ਬੀਜਿਆ ਹੋਵੇ ਤਾਂ ਆਪਾਂ ਉੱਤੋਂ ਵਾਹੀ ਜਾਈਏ। ਫਿਰ ਵੇਖੀ ਆਹ ਕਿ ਫੁੱਲ ਬੂਟੇ ਪੈ ਗਏ, ਮੈਨੂੰ ਮੈਪ ਤੋਂ ਵੇਖ ਲੈਣ ਦੇ ਕਿਹਦਾ ਵਾ ਫੀਲਡ, ਆਪਣਾ ਹੀ ਨਾ ਹੋਵੇ ਕਿਤੇ, ਨਹੀਂ ਆਪਣਾ ਨਹੀਂ ਗਾ, ਲੈ ਫਿਰ ਨਹੀਂ ਟੈਨਸ਼ਨ ਵਾਲੀ ਗੱਲ। ਮੈਂ ਗਏ ਇਹਨਾਂ ਨਾ ਹੋਵੇ ਮੁੜ ਕੇ, ਫਿਰ ਆਪਾਂ ਜਦੋਂ ਫਸਲ ਪੱਕ ਜਾਵੇ ਫਿਰ ਵੇਖਿਆ ਕਿ ਫੁੱਲ ਬੂਟੇ ਪਏ ਸਾਈਡਾਂ ਦੇ ਉੱਪਰ, ਉਹ ਪਤਾ ਲੱਗੇ ਬਾਅਦ ਦੇ ਵਿੱਚ ਇੱਥੋਂ ਦੀ ਕਲਟੀਵੇਟਰ ਲੈ ਕੇ ਲੰਘਦੇ ਰਹੇ ਆਪਾਂ। ਅਤੇ ਹੁਣ ਇਸ ਤਰ੍ਹਾਂ ਜਿਹੜਾ ਵਾ ਉਹ ਆਪਾਂ ਕੰਮ 'ਤੇ ਕਰਦੇ ਹੀ ਰਹਿਣਾ। ਹੁਣ ਇਹ ਜਿਹੜਾ ਵਾ ਇੱਥੇ ਹੁਣ ਮੈਂ ਤੁਹਾਨੂੰ ਦੱਸਦਾ, ਆਹ ਤਾਂ ਹੋਈ ਨਾ ਗੱਲ ਕਿ ਹੁਣ ਦੇਖੋ ਟਾਈਮ ਮੈਨੇਜਮੈਂਟ ਕਰਨੀ ਹੈ ਥੋੜ੍ਹੀ ਕੁ, ਅਗਰ ਮੈਂ ਇਸੇ ਨੂੰ ਹਾਰਵੈਸਟ ਕਰਦਾ ਰਿਹਾ ਤਾਂ ਕਾਫੀ ਮਤਲਬ ਕਲਟੀਵੇਟ ਕਰਦਾ ਰਿਹਾ ਤਾਂ ਕਾਫੀ ਟਾਈਮ ਲੱਗ ਜਾਣਾ ਸਾਡਾ। ਬਿਹਤਰ ਆ ਕਿ ਕੁਛ ਜਿਹੜੀਆਂ ਸਾਡੀਆਂ ਕਰੋਪਸ ਆ ਉਹ ਵੀ ਤਿਆਰ ਆ,
ਜਿਨ੍ਹਾਂ ਨੂੰ ਅਸੀਂ ਜੋ ਕਿ ਹਾਰਵੈਸਟ ਵੀ ਕਰਨ ਵਾਲੀਆਂ ਵਾ। ਫੀਲ ਨੰਬਰ 2 ਜਿਸ ਤਰ੍ਹਾਂ ਹੋ ਗਿਆ, ਇੱਥੇ ਕੀ ਪਲਾਂਟਡ ਆ, ਇੱਥੇ ਆ ਜੀ ਓਟਸ। ਅਤੇ ਇਸ ਤਰ੍ਹਾਂ ਫੀਲ ਨੰਬਰ 8 ਹੋ ਗਿਆ, ਉਹ ਵੀ 8 ਵੈਲ ਕੇ ਗਰੋ ਕਰਨ ਦਿਆ, ਲੇਕਿਨ ਫੀਲ ਨੰਬਰ 2 ਜਿਹੜਾ ਵਾ ਉਹ ਮਤਲਬ ਸਾਡਾ ਰੈਡੀ ਆ। ਫਿਰ ਇਸ ਤਰ੍ਹਾਂ ਹੁਣ ਅਸੀਂ ਚਾਹਵਾਂਗੇ ਕਿ ਅਸੀਂ ਆਪਣੀ ਹਾਰਵੈਸਟ ਜਿਹੜੀ ਆ ਉਹ ਵੀ ਚੈੱਕ ਕਰ ਲਈਏ। ਅਤੇ ਇਸ ਤਰ੍ਹਾਂ ਹੈਲਪਰ ਹਾਇਰ ਕਰਨਾ ਇੱਕ ਅਲੱਗ ਕੰਮ ਹੋ ਜਾਂਦਾ, ਲੇਕਿਨ ਕੁਛ ਲੋਕ ਜਿਹੜੇ ਆ ਟੋਟਲੀ ਰਿਲਾਏ ਕਰਨ ਲੱਗ ਪੈਂਦੇ ਫਿਰ ਹੈਲਪਰ 'ਤੇ, ਜੋ ਕਿ ਸਹੀ ਨਹੀਂ ਗਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਰਿਲਾਏ ਨਹੀਂ ਕਰਨਾ ਚਾਹੀਦਾ ਹੈਲਪਰਸ 'ਤੇ, ਹੈਲਪਰਸ ਤੋਂ ਹੈਲਪ ਜ਼ਰੂਰ ਲੈਣੀ ਚਾਹੀਦੀ। ਓਕੇ ਜੀ, ਅੱਜ ਮੈਂ ਨਾ ਥੋੜ੍ਹਾ ਕੁ ਯਾਰ ਅਨਕੰਫਰਟੇਬਲ ਹੀ ਆ ਬੈਠਾ ਵਾਂ। ਮਾਈਕ ਵੀ ਮੈਂ ਕਮਿਊਨਿਟੀ ਵੀ ਲਾਈਵ ਕਰ ਰਿਹਾ ਵਾਂ, ਮਾਈਕ ਜਿਹੜਾ ਵਾ ਉਹਦੀ ਪੋਜੀਸ਼ਨਿੰਗ ਥੋੜ੍ਹੀ ਕੁ ਸੈੱਟ ਨਹੀਂ ਗਈ, ਅਤੇ ਉਸ ਵਜ੍ਹਾ ਤੋਂ ਨਾ ਥੋੜ੍ਹਾ ਕੁ ਸਟੇਅਰਿੰਗ ਫੁੱਲ ਹਿਸਾਬ ਦੇ ਨਾਲ ਨਹੀਂ ਘੁਮਾਇਆ ਜਾ ਰਿਹਾ। ਤੁਸੀਂ ਪਤਾ ਨਹੀਂ ਕੀ ਸੋਚ ਰਹੇ ਹੋਵੋਗੇ ਕਿ ਆਹ ਸਟੇਅਰਿੰਗ ਨਹੀਂ ਘੁਮਾਇਆ ਜਾ ਰਿਹਾ, ਕੋਈ ਮੋੜ ਨਹੀਂ ਮੋੜਿਆ ਜਾ ਰਿਹਾ। ਉਸ ਦੀ ਵਜ੍ਹਾ ਇਹ ਹੈ ਕਿ ਥੋੜ੍ਹਾ ਕੁ ਮੇਰਾ ਅੱਜ ਜਿਹੜਾ ਬਹਿਣਾ ਨਾ ਉਹ ਕੰਫਰਟੇਬਲ ਨਹੀਂ ਗਾ, ਆਰਾਮਦੇਹ ਨਹੀਂ ਗਾ। ਅਤੇ ਮਾਈਕ ਦੀ ਵਜ੍ਹਾ ਤੋਂ ਨਾ ਥੋੜ੍ਹੀ ਕੁ ਮੇਰੀ ਪੋਜੀਸ਼ਨ ਜਿਹੜੀ ਬੈਠਣ ਵਾਲੀ ਆ ਉਹ ਚੇਂਜ ਹੋਈ। ਕਮੈਂਟਰੀ ਮੈਂ ਲਾਈਵ ਇਸ ਲਈ ਕਰਦਾ ਵਾਂ ਤਾਂ ਕਿ ਬਿਲਕੁਲ ਜਿਹੜਾ ਸਹੀ ਨੈਚੁਰਲ ਰਿਐਕਸ਼ਨ ਹੋਵੇ ਉਹ ਅੱਗੇ ਤੁਹਾਡੇ ਤੀਕਰ ਜਾਵੇ। ਬਾਏ ਇੱਕ ਮੈਂ ਪਹਿਲੇ ਗੇਮ ਪਲੇ ਰਿਕਾਰਡ ਕਰ ਲਵਾਂ, ਫਿਰ ਬਾਅਦ 'ਚ ਮੈਂ ਕਮੈਂਟਰੀ ਕਰਦਾ, ਫਿਰ ਉਹ ਸਾਰਾ ਫਿਰ ਫੇਕ ਹੋ ਜਾਂਦਾ, ਠੀਕ ਆ। ਉਸ ਦਾ ਫਾਇਦਾ ਹੀ ਕੋਈ ਨਹੀਂ ਆ, ਮਤਲਬ ਬਾਅਦ ਦੇ ਵਿੱਚ ਜੇ ਮੈਂ ਹੱਸਣਾ ਵੀ ਹਾਂ ਤਾਂ ਫੇਕ ਹਾਸਾ ਹੋਣਾ, ਉਹ ਫਿਰ ਮੈਨੂੰ ਵੀ ਬੋਰੀਅਤ ਹੁੰਦੀ ਆ, ਮੇਰਾ ਫਿਰ ਵੀਡੀਓ ਬਣਾਉਣ ਨੂੰ ਇਸ ਤਰ੍ਹਾਂ ਦਿਲ ਨਹੀਂ ਕਰਦਾ। 1-2 ਵੀਡੀਓਜ਼ ਮੈਂ ਕੀਤੀਆਂ ਵਾਂ ਇਸ ਤਰ੍ਹਾਂ, ਇਹ ਪਹਿਲੇ ਜਿਹੜਾ ਵਾ ਉਹ ਮੈਂ ਰਿਕਾਰਡਿੰਗ ਕਰ ਲੈਂਦਾ ਰਿਹਾ ਉਹਨਾਂ ਦੀ, ਫਿਰ ਬਾਅਦ ਦੇ ਵਿੱਚ ਮੈਂ ਉਹਨਾਂ ਦੀ ਕਮੈਂਟਰੀ ਕੀਤੀ। ਅਤੇ ਉਹ ਨਾ ਫਿਰ ਜਦੋਂ ਮੈਂ ਇਸ ਤਰ੍ਹਾਂ ਕਰਦਾ ਰਿਹਾ ਤਾਂ ਫਿਰ ਮੇਰਾ ਦਿਲ ਉਤਾ ਜਾਂਦਾ ਰਿਹਾ। ਫਿਰ ਇਸ ਤਰ੍ਹਾਂ ਵੀ ਹੋਇਆ ਕਿ 2-3 ਦਿਨ ਫਿਰ ਮੇਰਾ ਦਿਲ ਨਹੀਂ ਸੀ ਕਰਦਾ ਰਿਹਾ ਕਿ ਮੈਂ ਵੀਡੀਓ ਬਣਾਵਾਂ, ਕਿਉਂਕਿ ਇੱਕ ਮਤਲਬ ਕਿ ਉਕਤਾਹਟ ਜੀ ਹੋਣੀ ਸ਼ੁਰੂ ਹੋ ਜਾਂਦੀ ਸੀ ਉਸ ਕੰਮ ਤੋਂ। ਅਤੇ ਇਸ ਲਈ ਲਾਈਵ ਕਮੈਂਟਰੀ ਦਾ ਆਪਣਾ ਹੀ ਮਜ਼ਾ। ਹੁਣ ਮੇਰੇ ਜੋ ਜ਼ਿਹਨ 'ਚ ਆ ਰਿਹਾ, ਜੋ ਕੁਛ ਹੋ ਰਿਹਾ ਗੇਮ ਦੇ ਵਿੱਚ, ਉਸ ਹਵਾਲੇ ਦੇ ਨਾਲ ਮੈਂ ਜੋ ਗੱਲ ਕਰਨੀ ਚਾਹਵਾਂ ਕਰ ਸਕਦਾ ਤੁਹਾਡੇ ਨਾਲ। ਅਤੇ ਇੱਕ ਫਿਰ ਬਾਅਦ ਦੇ ਵਿੱਚ ਉਹ ਘੂੜ ਕੇ ਗੱਲਾਂ ਮਤਲਬ ਸੋਚ ਕੇ ਦਿਲ ਦੇ ਵਿੱਚ ਫਿਰ ਕਰਨੀਆਂ, ਉਹ ਇੱਕ ਅਲੱਗ ਬਹੁਤ ਹੀ ਅਲੱਗ ਚੀਜ਼ ਆ ਜਾਂਦੀ। ਆਓ ਆ ਜੀ ਸਾਡਾ ਓਟਸ ਦਾ ਫੀਲਡ, ਅਤੇ ਇਹਨੂੰ ਵੀ ਹੁਣ ਆਪਾਂ ਹਾਰਵੈਸਟ ਕਰਨਾ ਆ। ਅਤੇ ਇਸ ਸਾਈਡ ਤੋਂ ਹੁਣ ਦੇਖ ਲਓ ਇਹ ਜਿਹੜੀ ਇੱਧਰੋਂ ਜਿਹੜਾ ਨਾ ਥੋੜ੍ਹਾ ਕੁ ਸਟੇਅਰਿੰਗ ਘੁਮਾਉਣਾ ਮੁਸ਼ਕਿਲ ਹੋ ਰਿਹਾ ਮੈਨੂੰ, ਪਰ ਇੰਨਾ ਵੀ ਮੁਸ਼ਕਿਲ ਨਹੀਂ ਗਾ। ਅੱਛਾ ਕੀ ਚੀਜ਼ ਕਹਿੰਦੇ ਆ ਜੀ, ਪਹਿਲੇ ਹਾਰਵੈਸਟਰ ਅਨਫੋਲਡ ਕਰੋ। ਹੋ ਗਈ ਜੀ ਹਾਰਵੈਸਟਰ ਅਨਫੋਲਡ। ਹੁਣ ਜੀ ਸਾਨੂੰ ਵੜ ਲੈਣ ਦਿਓ ਇਹਦੇ ਵਿੱਚ, ਮਿਹਰਬਾਨੀ ਤੁਹਾਡੀ। ਅਤੇ ਜ਼ਰਾ ਕੁ ਮੈਨੂੰ ਕਮੈਂਟ ਸੈਕਸ਼ਨ 'ਚ ਦੱਸਣਾ ਤੁਸੀਂ ਜਾ ਕੇ ਕਿ ਕਿੰਨੇ ਕਿੰਨੇ ਇਹ ਮੈਪ ਜਿਹੜਾ ਵਾ ਉਹ ਖੇਲਿਆ ਹੋਇਆ ਵਾ। ਨਹੀਂ ਚਾਹੀਦਾ ਯਾਰ ਸਾਨੂੰ ਹਜੇ, ਅਤੇ ਮੈਨੂੰ ਜ਼ਰਾ ਕੁ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸੋ ਕਿ ਕਿੰਨੇ ਕਿੰਨੇ ਇਹ ਮੈਪ ਖੇਲਿਆ ਹੋਇਆ ਵਾ, ਅਤੇ ਕਿੰਨੇ ਨਹੀਂ ਖੇਲਿਆ, ਜਿਨ੍ਹਾਂ ਨੇ ਨਹੀਂ ਖੇਲਿਆ ਉਹਨਾਂ ਨੂੰ ਇਹ ਮੈਪ ਕਿਸ ਤਰ੍ਹਾਂ ਦਾ ਲੱਗਿਆ। ਅਗਰ ਪੰਜਾਬੀ ਸੀਰੀਜ਼ ਅਗਰ ਆਪਾਂ ਇੱਕ ਜੋ ਕਿ ਮੈਂ ਕਿਹਾ ਸੀ ਕਿ ਸ਼ੁਰੂ ਕਰਨੀ ਆ, ਉਹਦੇ ਵਾਸਤੇ ਇਹ ਮੈਪ ਠੀਕ ਆ ਜਾਂ ਕੋਈ ਆਪਾਂ ਚੇਂਜ ਕਰ ਲਈਏ, ਕਮੈਂਟ ਸੈਕਸ਼ਨ 'ਚ ਤੁਸੀਂ ਲਾਜ਼ਮੀ ਮੈਨੂੰ ਦੱਸਣਾ। ਇਹਦੇ ਨਾਲ ਬਹੁਤ ਜ਼ਿਆਦਾ ਹੈਲਪ ਹੋਊਗੀ। ਅਗਰ ਇੱਕ ਮੈਂ ਐਸਾ ਮੈਪ ਖੇਲੂੰਗਾ ਜਿਹਦੇ ਵਿੱਚ ਜ਼ਿਆਦਾ ਲੋਕਾਂ ਦਾ ਇੰਟਰਸਟ ਹੀ ਨਹੀਂ ਹੋਊਗਾ, ਅਤੇ ਉਸ ਦਾ ਫਿਰ ਕੋਈ ਫਾਇਦਾ ਨਹੀਂ ਵੀਰੇ। ਉਹ ਮੈਂ ਵੀ ਤਿੰਨ ਹੁਣ ਕੱਲ੍ਹ ਦੇਖੋ ਕਿ ਮੈਂ ਜਿਹੜੀਆਂ ਵੀਡੀਓਜ਼ ਅਪਲੋਡ ਕੀਤੀਆਂ ਸੀ, 3 GB ਦੀ ਸੀ ਕੱਲ੍ਹ ਜਿਹੜੀ ਮੈਂ, 3.4 GB ਦੀ ਵੀਡੀਓ ਸੀਗੀ ਜੀ ਆਪਣਾ ਸਨੋ ਰਨਰ ਦੀ, ਫਿਰ ਜਨਾਬ ਸਾਹਿਬ 2.5 GB ਦੀ ਵੀਡੀਓ ਸੀਗੀ ਜੀ ਫਾਰਮਿੰਗ ਸਿਮੂਲੇਟਰ 19 ਦੀ, ਠੀਕ ਆ। ਅਤੇ ਟੋਟਲ ਜਿਹੜਾ ਵਾ ਉਹ ਮੇਰਾ ਡੇਲੀ ਬੇਸਿਸ 'ਤੇ ਅਗਰ ਮੈਂ 2 ਵੀਡੀਓਜ਼ ਅਪਲੋਡ ਕਰਦਾ, 6-7 GB ਡਾਟਾ ਜਿਹੜਾ ਵਾ ਉਹ ਮੇਰਾ ਚਲੇ ਜਾਂਦਾ ਵੀਡੀਓ ਅਪਲੋਡ ਕਰਨ 'ਤੇ। ਅਤੇ ਪਾਕਿਸਤਾਨ ਤੋਂ ਹਾਂ ਮੈਂ, ਕਿਉਂਕਿ ਅਤੇ ਪਾਕਿਸਤਾਨ ਦੇ ਵਿੱਚ ਜਿਹੜੇ ਤਾਂ ਪਾਕਿਸਤਾਨ ਤੋਂ ਮੇਰੇ ਬ੍ਰਦਰ ਵੇਖਣ ਦੇ ਨੇ, ਉਹਨਾਂ ਨੂੰ ਤਾਂ ਪਤਾ ਕਿ ਇੰਟਰਨੈਟ ਦੀਆਂ ਪ੍ਰਾਈਸਿਸ ਕੀ ਆ। ਮੈਂ PTCL ਦਾ ਇੰਟਰਨੈਟ ਯੂਜ਼ ਨਹੀਂ ਕਰਦਾ ਕਿਉਂਕਿ ਉਹ ਬਹੁਤ ਜ਼ਿਆਦਾ ਸਲੋ ਆ, ਮੈਂ ਸੈਲੂਲਰ ਇੰਟਰਨੈਟ ਇਸਤੇਮਾਲ ਕਰਦਾ ਜੋ ਕਿ ਆ ਮੋਬਾਈਲ ਸਿਮ ਵਾਲੀਆਂ ਕੰਪਨੀਆਂ ਪ੍ਰੋਵਾਈਡ ਕਰਦੀਆਂ। ਅਤੇ ਇਹ ਇੰਟਰਨੈਟ ਕਦੀ ਵੀ ਅਨਲਿਮਿਟਿਡ ਨਹੀਂ ਹੁੰਦਾ, ਇਹਦੀ ਇੱਕ ਪ੍ਰਾਈਸ ਹੁੰਦੀ, ਇੱਕ ਲਿਮਿਟ ਹੁੰਦੀ ਆ ਤੁਹਾਡੇ ਕੋਲ। ਇੰਡੀਆ 'ਚ ਸ਼ਾਇਦ ਅਨਲਿਮਿਟਿਡ ਲੱਭਦਾ ਹੋਵੇ, ਲੇਕਿਨ ਪਾਕਿਸਤਾਨ 'ਚ ਇਹ ਇੰਟਰਨੈਟ ਅਨਲਿਮਿਟਿਡ ਨਹੀਂ ਲੱਭਦਾ। ਇਹਦੀ ਪ੍ਰਾਈਸ ਹੁੰਦੀ ਬਹੁਤ ਜ਼ਿਆਦਾ, ਅਤੇ ਆਲਮੋਸਟ ਤੁਸੀਂ ਕਹਿ ਲਓ ਕਿ ਮੇਰਾ ਡੇਲੀ ਵੀਡੀਓ ਅਪਲੋਡ ਕਰਨ 'ਤੇ ਇਹੀ ਕੋਈ 200-300 ਰੁਪਇਆ ਪਾਕਿਸਤਾਨੀ ਜਿਹੜਾ ਖਰਚਾ ਆ ਰਿਹਾ ਫਿਲਹਾਲ ਗੇਮਿੰਗ ਸਾਈਡ 'ਤੇ। ਅਤੇ ਗੇਮਿੰਗ ਸਾਈਡ 'ਤੇ ਅਰਨਿੰਗ ਜਿਹੜੀ ਆ ਉਹ ਮੇਰੀ ਮੁਸ਼ਕਿਲ ਦੇ ਨਾਲ
50 या 60 रुपए फी डे है पाकिस्तानी। तो एक गल्लां करन दा मकसद ये आ, मैं इसलिए नहीं कर रहा कि ये मतलब मैं बहुत नुकसान दे विच चैनल जा रहा वा, तो मैं तुहानू अपनी मजबूरियां वगैरह नहीं दस रहा। मैं गल करन दा मकसद सिर्फ और सिर्फ ये आ कि मैं इन्नी मेहनत ते इन्ने रिसोर्स अगर ला के एक वीडियो अपलोड करा, वह व्यूवर्स नू पसंद ना आवे, व्यूवर्स उन्हों लाइक ना करन, वेखन ना, वह वीडियो तो उत्थे बह जानी, मेरी इन्नी मेहनत इन्ने रिसोर्स जेड़े वो तो ज़ाया हो गए। टाइम जेड़ा उस रिसोर्स नालों ते मेहनत नालों ज़्यादा इंपोर्टेंट आ टाइम, टाइम जेड़ा मेरा इन्ना वेस्ट हो गया, वो किसी काम ना आया। थानू भी वीडियो पसंद नहीं आई, मैं अपने वालों बिल्कुल सही डिलीवर की लेकिन थानू पसंद नहीं आई, तो उसका फायदा कोई नहीं। इसलिए अगर किसी मेरे भरा प्रॉब्लम है इस मैप तो या कोई होर मैप तुम इस सीरीज़ वास्ते वेखना चाहते तो मैंने लाजमी दसना कमेंट सैक्शन च। कोई भी थोड़े दिल च सुजैशन हो तो मेरे लाजमी शेयर कराया करो, क्योंकि ये साडा ही चैनल आ, असं ये वास्ते सुजैशन जीडिया वा देना शुरू करा, तो फिर ही साडा मैं थोड़े वास्ते बेहतर कंटेंट लैके आ सकता। अदरवाइज़ मैं तो जी वीडियो बना दिना मेरे हिसाब तो ठीक होंगी, लेकिन ठीक है या नहीं ये दसना अगे थोड़ा काम। तो आलमोस्ट ठीक है, तो ये जो फील्ड आ मैनू नहीं पता हूँ ओट्स का आप करेंगे, कोई एडी ए खास जरूरत तो है नहीं, घोड़े हजे दे रखन का मेरा तो कोई परसनली एडा प्लैन है नहीं गा, तो मोस्ट लाइकली आप वेच ही देने हूँ ये ओट्स की करना चाहिए। वैसे मैं भी यही सोचन तकरीबन दूसरा अपना फील्ड जोड़ा वा वो हेल्पर मियाँ ने उधरों काम खिंचता वा, वो हो गया वा कल्टीवेट टोटली, लेकिन यह जोड़ा वा ये आप हजे काम कर रहे हैं, इतने भी हूँ इस तो बाद आप जोड़ा वा वो ये फील्ड जोड़ा वा ये भी कल्टीवेट कर लाँगे, कोई एडिट मसले मिसाइल वाली गल ही नहीं। तो इस तो बाद फिर डेफिनेटली हूँ क्योंकि असी 1 मिलियन बजट अपना रख तो लिया वा, तो फिर हूँ सानू पैसे भी चाहिए, तो फिर इतने हूँ आप कोई प्रोफिटेबल जड़ियाँ ज़्यादा पैसे देने वाली क्रॉप्स वो प्लांट करेंगे। आ वीट शीट हो गई, कॉर्न शोर्न हो गई, ये आप बाद वेखेंगे है जी। फिलहाल इन्ह जड़ियाँ क्रॉप्स आ इन्हों का मतलब कि कोई एडा खास फायदा नहीं होना आप बीजन का फिलहाल इतने। तो बहुत स्लो ही हारवेस्ट आ यार, कि पता नहीं कल आप फौजी हारवेस्टर यूज़ कर ली आ, तो उस तो बाद हम अपन सारिया हारवेस्टर मठिया ही लगनिया। सची सची दसना किन्ने किन्ने वीडियो देखी तो मतलब किनू किनू हारवेस्टर पसंद आई, वो यूज़ करनी चाहिए है इस या थोड़ा रियलिस्टिक ही चलना चाहिए। मेरा तो ख्याल है कि मैं परसनली अपनी गल करा, मैं तो थोड़ा रियलिस्टिक चलना पसंद करूँगा। रियलिस्टिक जे आप चलेंगे फिर यह कि या तो तुम दोवें चीज़ों से कोई एक चीज़ चूज़ करनी पैनी, या वीडियो के कट या टाइम लैप्स, क्योंकि इस तरह नहीं आप कर सकते। फिर बाद रिकॉर्डिंग जी वीडियो दो घंटे की भी हो जाती है, दो घंटे का गेम प्ले ना तो मेरे चो अपलोड करने की कपैसिटी है, तो ना ही साढ़े दे प्रोबेबली देखने की कपैसिटी ही होनी है, क्योंकि दो घंटे का गेम प्ले कोई भी नहीं एडा लम्बा गेम प्ले देखता हूँ। तो बेहतर आ कि तुम हम दस दो कि टाइम लैप्स हूँ होया करे विचों, मतलब फास्ट फॉरवर्ड वीडियो कर दिया करिए विचों विचों, या उन्होंने वैसे कट के थोड़ी जो जरूरी जरूरी चीज़ा वो बच्चे ऐड करती जड़ियाँ नहीं गई जरूरी वह छड़ती। तो ये भी लाजमी दसना तुम कमेंट्स के अगर हजे तिकर भी कोई लोग ये वीडियो वेखन, वैसे मैं उम्मीद नहीं होंगी बड़े, वैसे अजीब गल आ कि एंड तिकर वीडियोज़ जी बहुत घट लोग वेखते हैं, तो अगर तुम मतलब वीडियो छड़ के जानी ही होंगी है तो एटलीस्ट दस दया करो कि कितों मतलब कोई मसला आया वा वीडियो के। खैर तो यह हो गया वा जी साडा यह फील्ड भी हारवेस्ट, दूसरा फील्ड जिहड़ा वा वह रेडी आ मतलब कल्टीवेट हो चुके अपना। किधर गया यह फील्ड नंबर 18? अच्छा इन्हें इतने बस की है, मैंने पता से इतों ही उम्मीद की जा सकती सी। खैर बाकी का जो रह गया वा ये मैं हुण करदा, तो मेरा ख्याल है काफ़ी अच्छा पॉइंट है गेम प्ले एंड करने वास्ते, क्योंकि पहला गेम प्ले आने की काम हो सकते हैं, बाकी जोड़े आ सारे फील्ड वो ग्रो कर दे। तो मैं कमेंट सैक्शन जाके दसो थानू वीडियो कैसी लगी, नवे आ चैनल पर तो सबसक्राइब करो ताकि थानू मुस्तकबिल इस तरह मज़ीद वीडियोज़ वेखन वास्ते लभन। तो वीडियो पसंद आए तो लाइक जरूर करो, मैं थानू मिलना अगली वीडियो दे उस टाइम लई। यार मैनू नहीं पता आ मैं डायलॉग एंड तो हमेशा भुल जाता, कन्फ्यूज़ हो जाता किनू पंजाबी किस तरह कहना।